ਨਾਮ ਕੀ ਹੈ ਜੀ ਆਪਣਾ? ਚੰਦਰਸ਼ੇਖਰ। ਜੋ ਕਰੋਨਾ ਵਾਇਰਸ ਦਾ ਪ੍ਰਕੋਪ ਦਾ ਜਿਹੜਾ ਪੱਧਰ ਹੈ ਉਹ ਸੰਸਾਰ ਭਰ ਵਿੱਚ ਫੈਲ ਚੁੱਕਿਆ, ਤੁਸੀਂ ਆਪਣੇ ਵੱਲੋਂ ਆਪਣੇ ਜੋ ਵੀ ਹੈ ਰੇਲਵੇ ਦੇ ਨਿਵਾਸੀ ਹੈ ਜਾਂ ਰੇਲਵੇ ਦੇ ਇੰਪਲਾਈ ਹੈ ਉਹਨਾਂ ਲਈ ਕੀ ਕਰਨ ਜਾ ਰਹੇ ਹੋ? ਮੈਂ ਇਹੀ ਕਹਿਣਾ ਚਾਹੁੰਦਾ ਸਾਡੇ ਜਿਹੜੇ ਮਜ਼ਦੂਰ ਮਸੀਹਾ ਸ਼੍ਰੀ BC ਸ਼ਰਮਾ ਜੀ, ਜਨਰਲ ਸੈਕਟਰੀ URMU, ਮੰਡਲ ਸਚਿਵ ਸ਼੍ਰੀ ਰਾਜੇਸ਼ ਸ਼ਰਮਾ ਜੀ, ਉਹਨਾਂ ਦੀ ਇੱਕ ਟੈਲੀਫੋਨਿਕ ਕਾਲ ਦੇ ਉੱਤੇ ਅਸੀਂ ਵੱਖ-ਵੱਖ ਸਟੇਸ਼ਨਾਂ ਦੇ ਉੱਤੇ ਜਿਹੜੀ ਲੰਗਰ ਦੀ ਵਿਵਸਥਾ ਪਲੱਸ ਮਾਸਕ ਔਰ ਇਹੀ ਲੋਕਾਂ ਨੂੰ ਅਵੇਅਰਨੈਸ ਕਰਾਂਗੇ ਵੀ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹਿਣ ਅਤੇ ਜਿੰਨਾ ਤੁਸੀਂ ਹੋ ਸਕੇ ਜਿੰਨਾ ਵੱਡੇ ਛੋਟੇ ਸਾਰੇ ਆਪਣੇ ਪਰਿਵਾਰ ਸਮੇਤ ਘਰਾਂ ਦੇ ਵਿੱਚ ਰਹਿਣ। ਇਹੀ ਮੇਰੇ ਸਾਰਿਆਂ ਦੇ ਅੱਗੇ ਹੀ ਅਤੇ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਤੁਸੀਂ? ਮੈਂ ਅਪੀਲ ਇਹੀ ਕਰਨਾ ਚਾਹੁੰਦਾ ਹੈ ਵੀ ਇਹ ਜਿਸ ਤਰ੍ਹਾਂ ਪਾਣੀ ਦੀ ਤਰ੍ਹਾਂ ਕਰੋਨਾ ਵਾਇਰਸ ਫੈਲ ਰਿਹਾ ਹੈ, ਆਪਾਂ ਇਹੀ ਚਾਹੁੰਦੇ ਵੀ ਜਿੰਨੇ ਵੀ ਆਪਣੇ ਸਾਥੀ ਹੈ ਘਰਾਂ ਦੇ ਵਿੱਚ ਰਹਿਣ, ਜਿਨ੍ਹਾਂ ਘੱਟ ਤੋਂ ਘੱਟ ਕੰਟੈਕਟ ਦੇ ਵਿੱਚ ਰਹਿਣ ਤਾਂ ਕਿ ਆਪਾਂ ਇੱਕ ਦੂਜੇ ਨੂੰ ਬਚਾ ਸਕੀਏ ਇਸ ਚੀਜ਼ ਤੋਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਬਸਕ੍ਰਾਈਬ ਕਰਨ ਵੇਲੇ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲੋ ਤਾਂ ਕਿ ਤੁਹਾਨੂੰ ਹਰ ਖਬਰ ਮਿਲ ਸਕੇ ਸਭ ਤੋਂ ਪਹਿਲਾਂ।